ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube ਚੈਨਲ ਸਟੱਡੀ ਪੁਆਇੰਟ ਵਿਦ ਐਂਟਰਟੇਨਮੈਂਟ ਪਰ। ਦੋਸਤੋ ਅੱਜ ਆਪਾਂ PSSB ਕਲਰਕ ਦੀ ਟਾਈਪਿੰਗ ਟੈਸਟ ਬਾਰੇ ਗੱਲ ਕਰਾਂਗੇ ਕਿ ਇਸ ਦਾ ਟਾਈਪਿੰਗ ਟੈਸਟ ਕਦੋਂ ਹੋ ਸਕਦਾ ਗਾ ਅਤੇ ਇੰਨਾ ਲੇਟ ਹੋਣ ਦਾ ਕੀ ਕਾਰਨ ਹੈਗਾ ਗਾ। ਸਟੂਡੈਂਟ ਬਹੁਤ ਜ਼ਿਆਦਾ ਪਰੇਸ਼ਾਨ ਹਨ ਕਿਉਂਕਿ ਉਹ ਟਾਈਪਿੰਗ ਟੈਸਟ ਦੀ ਤਿਆਰੀ ਬਹੁਤ ਸਮੇਂ ਤੋਂ ਕਰ ਰਹੇ ਹਨ, ਪਰੰਤੂ PSSB ਬੋਰਡ ਵੱਲੋਂ ਟਾਈਪਿੰਗ ਟੈਸਟ ਸੰਬੰਧੀ ਕੋਈ ਵੀ ਅਪਡੇਟ ਨਹੀਂ ਮਿਲ ਰਹੀ ਹੈਗੀ। ਦੋਸਤੋ ਅੱਜ ਆਪਾਂ ਇਸ ਸੰਬੰਧੀ ਹੀ ਗੱਲ ਕਰਾਂਗੇ। ਦੋਸਤੋ ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਉੱਪਰ ਫਸਟ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪੰਜਾਬ ਵਿੱਚ ਆਉਣ ਵਾਲੀਆਂ ਸਰਕਾਰੀ ਭਰਤੀ ਦੀ ਅਪਡੇਟ ਲੈਣ ਲਈ ਅਤੇ ਪੰਜਾਬ ਵਿੱਚ ਆਉਣ ਵਾਲੀਆਂ ਭਰਤੀਆਂ ਦੀ ਤਿਆਰੀ ਕਰਨ ਲਈ ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ ਤਾਂ ਕਿ ਸਾਡੇ ਵੀਡੀਓ ਲੈਕਚਰ ਤੁਹਾਡੇ ਤੱਕ ਸਮੇਂ ਅਨੁਸਾਰ ਪਹੁੰਚਦੇ ਰਹਿਣ। ਦੋਸਤੋ ਆਪਾਂ ਇਸ ਚੈਨਲ ਉੱਪਰ ਪੰਜਾਬ GK ਦੀ 500 MCQ ਦੀ ਸੀਰੀਜ਼ ਕੰਪਲੀਟ ਕਰ ਚੁੱਕੇ ਹੈਗੇ ਹਾਂ, ਜੋ ਕਿ ਤੁਹਾਡੇ ਲਈ ਆਉਣ ਵਾਲੇ ਪੇਪਰਾਂ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਰਹੇਗੀ। ਜੇਕਰ ਤੁਸੀਂ ਅਜੇ ਤੱਕ ਨਹੀਂ ਦੇਖੀ ਤਾਂ ਜਾ ਕੇ ਦੇਖ ਸਕਦੇ ਹੋਗੇ। ਅਤੇ ਆਪਾਂ ਇਸ ਚੈਨਲ ਉੱਪਰ ਮੌਕ ਟੈਸਟ ਵੀ ਲਗਵਾ ਚੁੱਕੇ ਹੈਗੇ ਹਾਂ, ਇਸ ਨਾਲ ਤੁਸੀਂ ਆਪਣੀ ਤਿਆਰੀ ਨੂੰ ਚੈੱਕ ਕਰ ਸਕਦੇ ਹੋਗੇ। ਅਤੇ ਆਪਾਂ PSSB ਕਲਰਕ ਦੀ ਟਾਈਪਿੰਗ ਟੈਸਟ ਦੀ ਸਪੀਡ ਨੂੰ ਕਿਵੇਂ ਇਨਕਰੀਜ਼ ਕਰ ਸਕਦੇ ਹਾਂ ਇਸ ਸੰਬੰਧੀ ਵੀ ਆਪਾਂ ਵੀਡੀਓ ਅਪਲੋਡ ਕੀਤੀਆਂ ਹਨ। ਜੇਕਰ ਤੁਹਾਡੀ ਵੀ ਟਾਈਪਿੰਗ ਦੀ ਸਪੀਡ ਨਹੀਂ ਵੱਧ ਰਹੀ ਤਾਂ ਤੁਸੀਂ ਜਾ ਕੇ ਉਹ ਵੀਡੀਓ ਨੂੰ ਦੇਖ ਸਕਦੇ ਹੋ, ਤੁਹਾਡੇ ਲਈ ਬਹੁਤ ਹੈਲਪਫੁਲ ਰਹਿਣਗੀਆਂ। ਦੋਸਤੋ ਹੁਣ ਆਪਾਂ ਗੱਲ ਕਰਦੇ ਹਾਂ ਕਿ PSSB ਕਲਰਕ ਦਾ ਟਾਈਪਿੰਗ ਟੈਸਟ ਕਦੋਂ ਹੋ ਸਕਦਾ ਹੈਗਾ। ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੋਰਟ ਵੱਲੋਂ ਆਰਡਰ ਹੋਏ ਹਨ ਕਿ ਸਾਰੇ ਡਿਪਾਰਟਮੈਂਟਸ ਨੇ ਆਪਣੇ ਜੋ ਰੂਲ ਹਨ ਉਹ ਅਮੈਂਡ ਕਰਨੇ ਨੇਗੇ ਅਤੇ ਸਾਰੇ ਡਿਪਾਰਟਮੈਂਟ ਉਸ ਵਿੱਚ ਲੱਗੇ ਹੋਏ ਹਨ। ਦੋਸਤੋ ਇਹੀ ਕਾਰਨ ਹੈਗਾ ਗਾ ਕਿ ਤੁਹਾਡਾ ਜੋ ਟਾਈਪਿੰਗ ਟੈਸਟ ਲੇਟ ਜਾ ਰਿਹਾ ਹੈਗਾ ਗਾ। ਦੋਸਤੋ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈਗਾ ਕਿ ਜੋ ਇਹ ਰੂਲ ਅਮੈਂਡ ਹੋਣੇ ਹਨ ਇਹ ਇਸ ਮਹੀਨੇ ਕੰਪਲੀਟ ਹੋ ਜਾਣਗੇ ਅਤੇ ਨੈਕਸਟ ਮੰਥ ਭਾਵ ਕਿ ਜੂਨ ਵਿੱਚ ਤੁਹਾਨੂੰ ਟਾਈਪਿੰਗ ਟੈਸਟ ਸੰਬੰਧੀ ਕੋਈ ਨਾ ਕੋਈ ਅਪਡੇਟ ਜ਼ਰੂਰ ਮਿਲ ਜਾਏਗੀ। ਅਤੇ ਇਹ ਵੀ ਅਨੁਮਾਨ ਹੈਗਾ ਕਿ ਜੂਨ ਦੇ ਲਾਸਟ ਵੀਕ ਜਾਂ ਜੁਲਾਈ ਵਿੱਚ ਤੁਹਾਡਾ ਟਾਈਪਿੰਗ ਟੈਸਟ ਹੋਣ ਦੇ ਪੂਰੇ ਚਾਂਸ ਨੇਗੇ। ਜਦੋਂ ਹੀ ਸਾਰੇ ਡਿਪਾਰਟਮੈਂਟਸ ਵੱਲੋਂ ਆਪਣੇ ਰੂਲ ਅਮੈਂਡ ਕਰ ਲਏ ਜਾਣਗੇ ਉਸ ਤੋਂ ਤੁਰੰਤ ਬਾਅਦ ਹੀ ਤੁਹਾਨੂੰ ਇਸ ਦੀ ਟਾਈਪਿੰਗ ਟੈਸਟ ਸੰਬੰਧੀ ਅਪਡੇਟ ਜ਼ਰੂਰ ਮਿਲ ਜਾਏਗੀ। ਅਤੇ ਦੋ ਸਟੂਡੈਂਟ ਹਨ ਜੋ ਬਹੁਤ ਪਰੇਸ਼ਾਨ ਹਨ ਕਿਉਂਕਿ ਉਹ ਬਹੁਤ ਸਮੇਂ ਤੋਂ ਟਾਈਪਿੰਗ ਟੈਸਟ ਦੀ ਤਿਆਰੀ ਕਰ ਰਹੇ ਹਨ। ਅਤੇ ਇੱਕ ਸਟੂਡੈਂਟ ਦਾ ਹੋਰ ਬਹੁਤ ਵੱਡਾ ਡਾਊਟ ਆ ਰਿਹਾ ਕਿ ਸਾਡੇ ਇੰਨੇ ਨੰਬਰ ਬਣ ਰਹੇ ਹਨ ਕਿ ਸਾਨੂੰ ਟਾਈਪਿੰਗ ਟੈਸਟ ਦੀ ਤਿਆਰੀ ਕਰਨੀ ਚਾਹੀਦੀ ਹੈ ਜਾਂ ਨਹੀਂ। ਦੋਸਤੋ ਜਿਹੜੇ ਸਟੂਡੈਂਟਸ ਦੇ 60 ਜਾਂ 65 ਨੰਬਰ ਤੋਂ ਵੱਧ ਮਾਰਕਸ ਹਨ ਉਹਨਾਂ ਨੂੰ ਟਾਈਪਿੰਗ ਟੈਸਟ ਦੀ ਤਿਆਰੀ ਜ਼ਰੂਰ ਰੱਖਣੀ ਚਾਹੀਦੀ ਹੈ, ਕਿਉਂਕਿ ਦੋਸਤੋ ਜਿਵੇਂ ਕਿ ਜੋ 2021 ਵਿੱਚ ਕਲਰਕ ਦਾ ਪੇਪਰ ਹੋਇਆ ਸੀਗਾ ਉਸ ਦੀਆਂ ਵੇਟਿੰਗ ਲਿਸਟ ਲਗਾਤਾਰ ਆ ਰਹੀਆਂ ਹਨ। ਲਗਭਗ 6ਵੀਂ-7ਵੀਂ ਵੇਟਿੰਗ ਲਿਸਟ ਆ ਚੁੱਕੀ ਹੈਗੀ ਜਿਸ ਕਾਰਨ ਮੈਰਿਟ ਲਿਸਟ ਬਹੁਤ ਜ਼ਿਆਦਾ ਲੋ ਜਾ ਰਹੀ ਹੈਗੀ। ਦੋਸਤੋ ਇਸ ਕਰਕੇ ਹੀ ਮੈਂ ਕਹਿ ਰਿਹਾ ਹਾਂ ਕਿ ਜੋ ਇਹ ਪੇਪਰ ਹੈ PSSB ਕਲਰਕ ਇਸ ਦੀਆਂ ਵੇਟਿੰਗ ਲਿਸਟ ਜ਼ਰੂਰ ਬਣਦੀ ਹੈਗੀ। ਇਸ ਲਈ ਜਿੰਨਾ ਵੀ ਸਟੂਡੈਂਟ ਦੇ 60 ਨੰਬਰ ਤੋਂ ਪਲੱਸ ਹਨ ਉਹ ਆਪਣੀ ਤਿਆਰੀ ਜ਼ਰੂਰ ਰੱਖਣ। ਤੁਸੀਂ ਕਿਸੇ ਨੇ ਵੀ ਡੀਮੋਟੀਵੇਟ ਨਹੀਂ ਹੋਣਾ ਹੈਗਾ ਗਾ, ਤੁਹਾਡਾ ਟਾਈਪਿੰਗ ਟੈਸਟ ਬਹੁਤ ਜਲਦੀ ਲੈ ਲਿਆ ਜਾਵੇਗਾ। ਅਤੇ ਦੋਸਤੋ ਜੇਕਰ ਤੁਹਾਨੂੰ ਟਾਈਪਿੰਗ ਟੈਸਟ ਸੰਬੰਧੀ ਹੋਰ ਕੋਈ ਵੀ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਮੈਂ ਉਸਦਾ ਜ਼ਰੂਰ ਆਨਸਰ ਕਰਾਂਗਾ। ਦੋਸਤੋ ਇਸ ਸੰਬੰਧੀ ਹੋਰ ਅਪਡੇਟ ਲੈਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸਭ ਦਾ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।